ਦੋਸਤੋ ਤੁਹਾਡਾ ਸਵਾਗਤ ਹੈ ਸਾਡੇ YouTube ਚੈਨਲ ਤੇ। ਅੱਜ ਅਸੀਂ ਅਨਬਾਕਸਿੰਗ ਕਰਨ ਜਾ ਰਹੇ ਹਾਂ ਸੈਮਸੰਗ ਮੋਬਾਈਲ ਫੋਨ, ਮਾਡਲ ਹੈ m21। ਸ਼ੁਰੂ ਕਰਦੇ ਹਾਂ। ਇਹ ਤੇ ਆਨਲਾਈਨ ਆਰਡਰ ਕੀਤਾ, ਐਮਾਜ਼ੋਨ ਤੋਂ ਸਾਨੂੰ ਡਿਲੀਵਰ ਹੋਇਆ। ਪੈਕੇਜ ਹੈ ਇਹਦੀ ਜਿਸ ਤਰ੍ਹਾਂ ਨਾਰਮਲ ਹੁੰਦੀ ਹੈ। ਸ਼ੁਰੂ ਕਰਦੇ ਹਾਂ ਅਨਬਾਕਸਿੰਗ। ਤੇ ਸਿੰਪਲ ਪੈਕੇਜ ਹੈ ਜਿਸ ਤਰ੍ਹਾਂ ਕਿ ਆਮ ਹੁੰਦੀ ਹੋਈ ਹੈ। ਤੇ ਬਾਕਸ ਦੇ ਵਿੱਚ ਇੱਕ ਸਾਡੇ ਕੋਲ ਬਿੱਲ ਸਿੰਪਲ ਤੇ ਪ੍ਰਾਈਸ ਦਿੱਤਾ ਹੋਇਆ ਹੈ 11,999। ਤੇ ਇਹ ਸਾਡਾ ਮੇਨ ਪ੍ਰੋਡਕਟ ਗਲੈਕਸੀ M21 2021 ਐਡੀਸ਼ਨ ਹੈ ਇਹ। ਫੋਕਸ ਦਾ ਥੋੜਾ ਇਸ਼ੂ ਆ ਰਿਹਾ ਹੈ। ਤੇ ਇਸ ਦੇ ਵਿੱਚ ਜੋ ਸਪੈਸੀਫਿਕੇਸ਼ਨ ਹੈ, सुपर एमोलेड डिस्प्ले है, 48 MP कैमरा, 6000 mAh बैटरी है। ਤੇ ਇਸ ਤੋਂ ਬਾਅਦ ਇਹਨੂੰ ਅਸੀਂ ਮੇਨ ਪੈਕੇਜ ਦੇ ਵਿੱਚੋਂ ਬਾਹਰ ਕੱਢਦੇ ਹਾਂ ਤੇ ਦੇਖਦੇ ਹਾਂ। ਸੀਲ ਪੈਕੇਜ ਹੈ। ਤੇ ਬਾਕਸ ਦੇ ਵਿੱਚ ਸਾਡੇ ਕੋਲ ਮੇਨ ਹੈਂਡਸੈਟ ਹੈ। ਇਸ ਤੋਂ ਇਲਾਵਾ ਨਾਲ ਇੱਕ ਸਿਮ ਇਜੈਕਟਰ ਤੇ ਇਹਦੇ ਵਿੱਚ ਕੇਬਲ ਨਜ਼ਰ ਆ ਰਹੀ ਹੈ, ਲੱਗਦੀ ਹੈ। ਤੇ ਮੇਨ ਹੈਂਡਸੈਟ टाइप सी पोर्ट है, ऑडियो जैक, स्पीकर एंड माइक्रोफोन। ते साइड ते वॉल्यूम कंट्रोल पावर, बैक साइड ते कैमरा ते फिंगरप्रिंट स्कैनर, फ्रंट लुक ते बॉक्स दे विच चार्जर ते डाटा केबल। ये तो साडा मेन प्रोडक्ट M21 सैमसंग। थैंक्स फॉर वॉचिंग।